ऐसी और वीडियोस देखने के लिए हमारे YouTube चैनल को सब्सक्राइब करें। बहुत शुक्रिया। ਲਾਇਕ ਹਾਂ ਨਾ ਕੰਮ ਦਾ ਨਾ ਕਾਜ ਦਾ ਅਤੇ ਦੁਸ਼ਮਣਾਂ ਨਾਲ ਆਜਦਾ। 12 ਵਜੇ ਤਾਈਂ ਸੁੱਤਾ ਪਿਆ, ਇਹਦੇ ਕੋਲੋਂ ਮੈਂ ਪੁੱਛ ਲੈਂਦਾ। ਉੱਠੀ ਉੱਤਾ, 12 ਵਜਗਾ ਅਜੇ ਤਾਈਂ ਸੁੱਤਾ ਪਿਆ। ਉਹ ਜਾਬਿਆ, ਉਹ ਤੂੰ ਕਦੋਂ ਫੌਤ ਹੋਣਾ? ਉਹ ਤੇਰੇ ਚੋਖੇ ਦੇ ਪਾਏ, ਉਹ ਤੂੰ 24 ਘੰਟੇ ਮੈਨੂੰ ਨੀਂਦ ਵਜਾਈ ਰੱਖਣਾ। ਹਾਂਜੀ, ਉਹ ਤੈਨੂੰ ਹੋਸ਼ ਕੋਈ ਨਹੀਂ? ਕੋਈ ਨਹੀਂ। ਉਹ ਤੂੰ 12 ਵਜੇ ਖਲੇ ਤਾਂ ਜੇ ਤੈਨੂੰ ਭੱਠਿਆਂ ਨੂੰ ਨਹੀਂ ਚੁੱਕਿਆ, ਨਾ ਕੋਈ ਨੌਕਰੀ ਲੱਗਾ ਅਤੇ ਨਾ ਕੁਝ, ਸਾਰੀ ਚਪਾਰਾਂ ਵੇਲੇ ਟੁੱਕਰ ਬੰਨੀ ਰੱਖਣਾ। ਉਹ ਗੱਲ ਸੁਣ ਅੱਬਾ, ਉਹ ਤੂੰ ਜਦੋਂ ਤੱਕ ਜਿੰਦਾ ਰਹੀ ਹੋ, ਮੈਂ ਕੋਈ ਕਾਰੋਬਾਰ ਕਰ ਹੀ ਨਹੀਂ ਸਕਦਾ। ਮੈਨੂੰ ਦਸਿੰਦਾ ਪਈ ਆ ਭਈਆ, ਮੈਂ ਹੁਣ ਖਾਦ ਦੇ ਵਿੱਚ ਨੌਕਰੀ ਲੱਗੂ ਜਾਂ ਮੂੰਹ ਤੇ ਤੂੰ ਮੈਨੂੰ ਉਠਾ ਛੋੜਿਆ? ਹਾਂ, ਇਹੜੀਆਂ ਤੋਂ ਨੌਕਰੀਆਂ ਲੱਗਣੀ? ਆ, ਮੈਂ ਹੁਣ ਵਕੀਲ ਪਿਆ ਲੱਗਦਾ ਹੂੰ ਤੇ ਤੂੰ ਮੈਨੂੰ ਉਠਾ ਛੜਿਆ? ਓਏ ਅੱਬਾ, ਤੇ ਵਾਲਦ ਛੱਬਾ, ਉਹ ਤੂੰ ਕਿਉਂ ਨਹੀਂ ਉਬਾਜ਼ਮਦਾ ਪਿਆ? ਮੈਂ ਨਾ ਤੂੰ ਜਿੰਦਾ ਰਹੀ ਹੋ ਨਾ, ਮੈਂ ਜ਼ਿੰਦਗੀ ਤਰੱਕੀ ਕਰ ਹੀ ਨਹੀਂ ਸਕਣੀ, ਕਰ ਹੀ ਨਹੀਂ ਸਕਣੀ। ਕਦਾ ਕਰਨੀ ਹੈ? ਉਹ ਮੈਂ ਕਰ ਲਈ ਸਾਂ ਆਪੇ। ਉਹ ਮੈਂ ਸਾਰਾ ਘਰ ਦਾ ਕੰਮ ਕਰੇਨਾ, ਮਾਲ ਦੀ ਕਰੇਨਾ, ਤੇ ਹੁਣ ਮੈਨੂੰ ਸਮਝ ਕਿਉਂ ਨਹੀਂ ਦਿੰਦਾ ਤੂੰ? ਮੈਨੂੰ ਤਾਂ ਮੈਂ ਪੱਠੇ ਪਾ ਦਿਆ। ਇਨਸ਼ਾਅੱਲਾ ਬਹੁਤ ਹੋਵੇ ਅੰਮਾ ਤਾਂ ਇਹਦੀਆਂ ਝਿਣਕਾਂ, ਤੂੰ ਜੇ ਮਰ ਗਈ ਤੇ ਕਬਰਗੁਸਤਾਨ ਵਗ ਗਈ। ਹਾਂ, ਓਏ ਨੂੰ ਤੂੰ ਮਾਰਿਆ, ਤੂੰ ਤੂੰ ਹੀ ਮਰ ਜਾਂਦਾ ਤਾਂ ਚੰਗਾ ਏ। ਇੱਕੋ ਧੂਆਂ ਮਾਰ, ਇੱਕੋ ਧੂਆਂ ਮਾਰ ਤੇ ਭਾਵੇਂ 40 ਦਫ਼ਾ ਮਾਰ। ਓ ਕਿਉਂ ਬਾਈ? ਕਿਉਂਕਿ ਤੂੰ 1 ਦਫ਼ਾ ਮਾਰ ਹੀ ਨਹੀਂ ਹੋ ਸਕਦਾ। ਉਹ ਤੈਨੂੰ ਫਰਿਸ਼ਤੇ ਪਹਿਚਾਣਦੇ ਨਹੀਂ ਹਨ, ਸ਼ਾਮੀ ਹੋਰ ਉਹਨਾਂ ਦੰਮੀ ਹੋਰ ਉਹਨਾਂ। ਮੈਂ ਆਦਮ ਬੂਹ ਦੀ ਔਲਾਦ ਹਾਂ। ਓਏ ਗੁਗਾਲਾ ਨਾ ਕਰ, ਹੋਇਓ ਤੂੰ ਮੇਰਾ ਆਪਣਾ ਪਿਓ, ਨਹੀਂ ਤਾਂ ਇੱਥੇ ਖੁਦਾ ਦੀ ਕਸਮ ਕੋਈ ਹੋਰ ਹੁੰਦਾ ਤੇ ਮੈਂ ਇੱਥੇ ਨਾ ਇਹਨਾਂ ਨੂੰ ਧਿੱਕਾ ਦੇ ਕੇ ਤੇ ਆਪਣਾ ਨਾਂ ਕੋਈ ਨਾ ਲਿਖਾ। ਜੇ ਤੂੰ ਮੇਰਾ ਪੁੱਤ ਨਾ ਹੁੰਦਾ ਤਾਂ ਮੈਂ ਤੈਨੂੰ ਕੁੱਟਣਾ ਹੀ ਆਈ। ਬਸ ਠੀਕ ਹੈ ਮੁੜ। ਅੱਛਾ ਮੈਂ ਜਾਣਾ ਹੁਣ, ਜ਼ਿਆਦਾ ਮੇਰਾ ਸਿਰ ਨਾ ਖਾ, ਮੈਂ ਜਾਣਾ ਭੱਠਿਆਂ ਦੇਰ। ਕਿਉਂ ਸਿਰ ਤੇ ਚੜਿਆ ਖਲਾ? ਹਾਂ, ਵਾਢਿਆ ਉਹ ਜਾਂਦਾ ਪੀਆਂ ਵਗ ਜਾ ਪਰਾਂ। ਅੱਜ ਮੈਨੂੰ ਲੱਗਦਾ ਕੋਈ ਨਹੀਂ ਸੁੱਠੀ ਜਾ ਕਿ ਤੂੰ ਸਿਰ ਗੋਟ। ਅੱਛਾ ਬਾ, ਚੱਲ ਰੜੀ ਨਿਕਲੀ, ਆ ਜ਼ਲੀਲ ਕੀਤਾ ਹੀ। ਹੁਣ ਮੈਂ ਕਿਹਨੂੰ ਭੱਠੇ ਵੱਡਾ ਇਸ ਟਾਈਮ? ਹਾਂ, ਸਾਰੀ ਜ਼ਿੰਦਗੀ ਅੱਤੇ ਹੋ ਜੇ ਕੀਤੇ ਅਤੇ ਮੁੱਲ ਕਦੀ ਨਹੀਂ ਸੁਲਾਇਆ। ਚਲੋ ਭੈਣ ਕੋਲ 26 ਮੰਗਣੇ ਆ, ਅੱਲਾ ਕਰਕੇ ਡੀ ਜਾਵੇ। ਹਾਂ, ਆ ਪਿੱਤਰੇ ਜਿਹੜਾ ਵੱਡੇ ਹੁੰਦਾ ਬੈਠੇ ਸੀ ਕੋਲ ਮੰਗੀਏ ਖਾਂ ਮੋਟ ਦੇ ਵਿੱਚ ਆ, ਤਾਂ ਅੱਲਾ ਕਰਕੇ ਦੇ ਵਿੱਚ ਆ ਤਾਂ। ਭੱਠੇ ਬਹੁ ਥੋੜ੍ਹੇ ਰਹਿ ਗਏ, ਹੋਰ ਗੜਨੇ ਪਾਉਂਦੇ ਨੇ, ਡੋਰ ਹੀ ਸਹਿ ਜਾਣ, ਜਲਦੀ ਜਲਦੀ ਕੰਮ ਮੁਕਾਉਣਾ ਪਾਉਂਦਾ। ਸਲਾਮ ਅਲੈਕੁਮ ਵੀਰਾ। ਵਾਲੇਕੁਮ ਸਲਾਮ, ਕੀ ਹਾਲ ਹੈ? ਠੀਕ ਹਾਲ ਹੈ। ਹੋਰ ਸੁਣਾ? ਅੱਲਾ ਦਾ ਸ਼ੁਕਰ ਹੈ। ਬਹੁ ਭੱਠੇ ਆਪਣੇ ਨੇ?
ਔਰ ਤੇਰੇ ਨੂੰ ਪਾਣੀ ਲਾ ਲਾ ਕੇ ਤੇਰੇ ਨੂੰ ਵੱਡਾ ਕੀਤਾ, ਟਾਈਮ ਲੱਗਦਾ ਇਹਨਾਂ ਉੱਤੇ, ਤਿੰਨ ਮਹੀਨੇ 'ਚ ਫਸਲ ਹੁੰਦੀ ਹੈ। ਅੱਛਾ ਤਾਂ ਮੈਂ ਕਿਹੜਾ ਆ ਕੇ ਵੇਖਦੇ ਚੋ ਵਹਿੰਦੀ ਹੈ। ਹੋਰ ਸੁਣਾ ਠੀਕ ਹੈ? ਅੱਛਾ ਆਏ ਹਾਏ ਹਾਏ ਬਾ, ਹੋਰ ਸੁਣਾ ਹਟ ਤੂੰ ਸੁਣਾ ਯਾਰ ਗੱਲ ਕੀ ਹੁਕਮ ਹੈ ਤੇਰੇ ਕੋ? ਪਲਾਟ ਮੋਲ ਲੈਣਾ ਹੀ ਉਹ ਕੋ ਮੋਟ ਪੱਠਿਆਂ ਦੀ ਦੇਵੇਂ ਆ ਚ ਯਾਰ, ਬੜੇ ਤੰਗ ਖੜਾ ਤੈਨੂੰ, ਇਹ ਖੂਨ ਪਸੀਨੇ ਨਾਲ ਲਾਉਂਦੇ ਨਹੀਂ ਤੇ ਪਾਣੀ ਲਾਉਣਾ ਪੰਦਾ, ਇੰਜ ਨਹੀਂ ਹੋ ਜਾਂਦੇ? ਉਹ ਭਾਊ ਮੈਂ ਕਦਾ ਕੇ ਸ਼ਰਬਤ ਲਾਉਣਾ ਪੰਦਾ ਵੀ ਪਾਣੀ ਤੇ ਲਾਉਣਾ ਪੰਦਾ, ਲੇਕਿਨ ਹੁਣ ਅੱਧੇ ਇੱਕ ਮੁੱਠ ਦੇਵੇਂ ਆ ਚ ਯਾਰ, ਬੱਕਰੀਆਂ ਭੁੱਖੀਆਂ ਖਲੀਆਂ। ਕੋਈ ਗੱਲ ਨਹੀਂ, ਕਦੀ ਗੱਡੀ ਬੋਠੇ ਦੇ ਐਵੇਂ ਦੇ ਦੇਸਾਂ, ਬੜਿਆ ਗੱਡ ਲਿਸਾਂ ਤੇ ਦਿਸਾਂ ਕੌਲੀ ਤੇ ਮੂੰਹ ਵਾਲੇ ਮਰਜ਼ੀ ਵਾਲਾ ਤੇਰੀ ਦੇਰ ਦਿਸਾਂ, ਤੈਨੂੰ ਇੰਜ ਤੂੰ ਖੱਪ ਪਾਈ ਹੋਈ ਹੈ, ਹੁਣ ਦੇਣਾ ਜਾਂ ਨਹੀਂ ਦੇਂਦਾ ਗਾਲ ਮੁਕਾ। ਇੱਥੇ ਮਿਹਨਤ ਹੁੰਦੀ ਹੈ, ਇੰਜ ਨਹੀਂ ਮਿਲਦੇ? ਉਹ ਭਾਊ ਮੈਂ ਕਦਾਂ ਆਖਿਆ ਬਈ ਇੱਥੇ ਨਹੀਂ ਮਿਹਨਤ ਹੁੰਦੀ, ਤੇਰੇ ਆਪਣੇ ਪੱਠੇ ਮੈਂ ਆਈ ਤੂੰ ਬਾਅਦ ਤੇਰੀ ਕਿਆਰੇ 'ਚ ਵੜ ਜਾਵਾਂ ਤੇ ਮੋੜ ਆਖੀ, ਮੈਂ ਅੱਜ ਮੈਨੂੰ ਦੇ ਚਾ, ਮੈਂ ਉਹਨਾਂ ਜ਼ਿੰਦਗੀ 'ਚ ਨਾ ਦੇਵੇਂ। ਕਿਤਨੇ ਕੁ ਲੈਣੇ ਨੀ? ਉਹ ਭਾਊ ਇਤਨੇ ਕੁ ਲੈਣੇ, ਹੋਰ ਮੈਂ ਕਿਉਂ ਇਤਨੇ ਲੈਣੇ? ਇਤਨੇ ਆਖਿਆ ਦਾ ਵੀ ਗਾਣਾ ਵਾੜ ਲੈਣਾ? ਉਹ ਭਾਊ ਥੋੜ੍ਹਾ ਜਿਹਾ ਵੱਢਣੇ ਨੂੰ ਬੜਾ ਦੀਆ ਜੀ, ਮੁੰਡੀ ਵਰਗਾ ਮੂੰਹ ਹੈ, ਮੈਂ ਨਾ ਥੋੜ੍ਹਾ ਜਿਹਾ ਵੱਢਣੇ ਨੂੰ ਇਮਾਨ ਨਾਲ, ਮੈਂ ਥੋੜ੍ਹਾ ਜਿਹਾ ਵੱਢਣ ਬਸ ਮੂੰਹ ਆਏ। ਉਹ ਮੇਰਾ ਥੋੜ੍ਹਾ ਜਿਹਾ ਦਿਨ ਮੈਂ ਵਾੜ ਕੇ ਪੀਆਂ ਜਾਂਦਾ, ਹਾਂ ਥੋੜ੍ਹਾ ਜਿਹਾ ਵੱਡੀ ਜ਼ਿਆਦਾ ਨਾ ਵੱਡੀ, ਨਹੀਂ ਮੈਂ ਇੱਥੇ ਇਤਬਾਰ ਨਹੀਂ ਬੜਿਆ ਤੈਨੂੰ ਮਰਜ਼ੀ ਵਾਲਾ, ਮੈਂ ਥੋੜ੍ਹਾ ਜਿਹਾ ਵਾੜ ਕੇ ਤੇ ਲਗਾ ਜਾ ਸਾ, ਤੂੰ ਵੱਢ ਲਾ। ਮੈਂ ਥੋੜ੍ਹੇ ਆਪਣੇ ਵਾੜ ਲੈਣਾ, ਹਾਂ ਤੇ ਮੈਂ ਆਰਾਮ ਨਾਲ ਥੋੜ੍ਹੇ ਬਹੁਤ ਵਾੜ ਲੈਣਾ। ਚਲੋ ਠੀਕ, ਦਾਤਰੀ ਆਈ ਆ ਕਾਹੀ ਨਹੀਂ? ਦਾਤਰੀ ਆ ਮੁੜ ਤੈਨੂੰ ਆਪਣਾ ਹਿੱਸਾ 'ਚ ਮੈਂ ਹੀ ਆ। ਚਲੋ ਦਾਤਰੀ ਪੜਾ ਛੱਡੀ, ਠੀਕ ਹੈ? ਹਾਂ ਚਲੋ ਮਿਹਰਬਾਨੀ, ਮੈਂ ਪੀਆਂ ਜਾਂਦਾ। ਅੱਛਾ ਇਹੀ ਹੈ ਦਾਤਰੀ, ਇਹ ਉੱਥੇ ਮੇਰੀ ਬਹਿਣੀ ਤੇ ਦਿੱਤੀ ਜਾਵੀ ਤੇ ਪੱਠੇ ਥੋੜ੍ਹੇ ਵੱਡੀ। ਤੇਰੀ ਬਹਿਣੀ ਤੇ? ਹਾਂ ਉੱਥਾਂ ਹੀ ਬਹਿਣੀ ਤੇ। ਬੜਾ ਇਮਾਨ ਨਾਲ ਦਿੱਤੀ ਵਈ ਸਾ, ਕੋਈ ਮਸਲਾ ਨਹੀਂ, ਮੈਂ ਥੋੜ੍ਹੀ ਜਿਹਾ ਵੱਢ ਕੇ ਨਾ ਪਾਓ ਤੇ ਮੈਂ ਹੈਗਾ ਤੇ ਦਿੱਤੀ ਵਈ ਸਾ, ਆ ਇਤਨੇ ਕੁ ਵੱਢਣੇ। ਚਲ ਥੋੜ੍ਹਾ ਜਿਹਾ ਵੱਡੀ, ਠੀਕ ਹੈ? ਹਾਂ ਮਿਹਰਬਾਨੀ। ਇੱਥੇ ਠਾਂ ਗੱਲੀ ਗੱਲੀ ਜਾਣਦੀ, ਮੁਹੱਲਾ ਜਾਣਦਾ ਏ, ਤੇਰੇ ਨਾਲ ਚੰਗਿਆਂ ਅੱਲਾ ਜਾਣਦਾ। ਗੱਲੀ ਗੱਲੀ ਜਾਣਦੀ, ਮੁਹੱਲਾ ਜਾਣਦਾ ਏ, ਤੇਰੇ ਨਾਲ ਚੰਗਿਆਂ ਅੱਲਾ ਜਾਣਦਾ। ਅਸਲਾਮ ਅਲੈਕੁਮ ਭਾਜਨ, ਭਾਜਨ ਕੀ ਹਾਲ ਹੈ? ਵਾਲੇਕੁਮ ਸਲਾਮ। ਠੀਕ ਭਾਜਨ, ਪਠਿਆਂ ਦੀ ਮੋਟਰ ਚਾਹੀਦੀ ਆ। ਅੱਛਾ ਹਾਂਜੀ, ਵਜਾ ਕੋਈ ਵਜਾ ਕੋਈ ਵਜਾ ਭਾਜਨ, ਅਸੀਂ ਪੁੱਛ ਕੇ ਪਵਾ ਲੈ। ਨਹੀਂ ਇਹ ਪਾਣੀ ਲਾ ਕੇ ਕਿਉਂ ਆਇਆ ਇੱਥੇ ਤੂੰ? ਭਾਜਨ ਦੇ ਦਿਓ ਮੋਟਰ ਸਾਰੀ, ਮੈਂ ਤੇਰੀ ਖਖਾੜ ਚ ਨਾ ਦੱਬਾ ਮੋਟਰ ਸਾਰੀ ਦੇ ਚਾ, ਮੈਂ ਮਾਰ ਗਿਆ ਪਾਣੀ ਲਾ ਲਾ ਕੇ ਇੱਥੇ ਖਾਦਾ ਵੀਟ ਵੀਟ ਕੇ ਤੇ ਮੋਠ ਪਟਿਆ ਨਹੀਂ, ਮੈਨੂੰ ਉਹਦੇ ਹੋ ਚਾ। ਮਾਰ ਸਾ ਮਿਹਰਬਾਨੀ, ਉਸ ਜੇ ਮੋਟ ਦੇ ਹੋ ਜਾਦਾ ਮੈਨੂੰ ਮਾਰ ਨਾ ਸਾਦ, ਮਾਰ ਮਾਰ ਸਾਦ ਕੇ, ਮਾਰ ਸਾਦ ਕੇ ਤੇ ਮਾਣ ਮਾਣ ਪਟਿਆ ਦਾ ਲਾ ਕੇ ਵਗ ਵੈਂਦੇ। ਮਾਰ ਸਾ ਵੇ ਤੁਹਾਡੇ ਆਪਣੇ ਦੇ ਹੋ ਚ ਮੋਠ, ਤੁਸੀਂ ਕਿਆ ਬਲ ਬੜਾਏ ਹੋਇਆ ਸਾਨੂੰ? ਹਾਂ ਕੱਲ ਰਾਤ ਹੀ ਮੇਰੇ ਪੱਠੇ ਚੋਰੀ ਹੋ ਗਏ ਨੇ ਇੱਥੋਂ, ਮੈਂ ਚੁੱਪ ਕਰ ਦਿੱਤਾ। ਮਾਰ ਸਾਹਿਬ ਅਸੀਂ ਤਾਂ ਕੋਈ ਨਹੀਂ ਕੀਤਾ ਨਾ ਚੋਰੀ ਯਾਰ, ਮੇਰਾ ਦਿਮਾਗ ਆਊਟ ਨਾ ਕਰ, ਮੈਂ ਨਾ ਵਗ ਜਾ ਇੱਥੋਂ। ਹਾਂ ਘਰ ਦੇ ਲੈ ਆਉਂਦੇ, ਸਾਡੇ ਕੋਲ ਪੈਸੇ ਪੁੱਛ ਕੇ ਨਹੀਂ। ਉਹ ਮਾਰ ਸਾਹਿਬ ਪੈਸੇ ਸਾਡੇ ਕੋਲ ਬੜੇ ਹਨ, ਕਿਵੇਂ ਪੱਠੇ ਦੇਣਾ ਤੂੰ? ਉਹ ਗੱਲ ਤੂੰ ਲਾ ਹੀ ਨਹੀਂ ਸਕਦਾ ਮੋੜ, ਤੂੰ ਕਿਵੇਂ ਮਰਲਾ ਦੇਣਾ ਸੀ ਲਾ ਲੈਣਾ? ਪੈਸੇ ਨਹੀਂ, ਹਾਂ ਪੈਸੇ ਹੈ ਨਾ, ਵੇਖ ਬੜੇ ਹਨ ਪੈਸੇ। ਤੂੰ ਕੇ ਖਲਾਈ ਤੂੰ ਪੱਠੇ, ਤੂੰ ਕਛਾ ਮੈਨ ਬਾਜਾ, ਕਿਤਨੇ ਮਰਲੇ ਲੈਣੇ ਨਹੀਂ? ਜਿਹੜੇ ਦਾ ਮਰਲੇ ਦੇ ਚਾ, ਲੱਖ ਰੁਪਈਆ ਮਰਲਾ ਹੀ ਲਾ ਲਾ। ਲੱਖ ਰੁਪਈਆ ਤਾਂ ਨਹੀਂ ਮਰਲਾ ਮਾਰ ਸਾਹਿਬ। ਬਾਊ ਇਹ ਬਹੁ ਆਮ ਪੱਠੇ ਨਹੀਂ ਹਨ, ਮੱਝੀਆਂ ਖਾਂਦੀਆਂ ਹਨ, ਬੱਕਰੀਆਂ ਖਾਂਦੀਆਂ, ਜਿਹੜੀ ਬੱਕਰੀਆਂ ਖਾਂਦੀਆਂ ਹਾਂਜੀ ਹਾਂਜੀ, ਉਹਨਾਂ ਦੀਆਂ ਮਹਿੰਗਣਾਂ ਦੇਣੀਆਂ। ਕੀ ਬਾਤ ਹੈ ਜੀ, ਕੀ ਬਾਤ ਹੈ। ਤੂੰ ਲਵਣੇ ਤੇ ਲੱਖ ਰੁਪਈਆ ਮਰਲੇ ਤੇ ਮੈਂ ਇੱਕ ਰੁਪਈਆ ਘਾਟ ਕੋਈ। ਹਾਂ ਬਾਊ, ਹਾਂ ਬਾਊ ਕੋਈ ਰਿਆਤ ਕਰ ਤੂੰ। ਚੌਕੀ ਰਿਆਤ ਤੂੰ ਦੱਸ, ਚੱਲ ਹਜ਼ਾਰ ਰੁਪਈਆ ਯਾਰ, ਹਜ਼ਾਰ ਰੁਪਈਆ ਚੱਲ ਆਇਆ ਯਾਰ, ਪੈਸੇ ਦਿਮਾਗ ਨਾ ਖਰਾਬ ਕਰ ਮੇਰਾ। ਲੈ ਭਾਈਜਾਨ 5000 ਰੁਪਈਆ ਹੀ ਨੇ। ਅੱਛਾ ਤੇ ਅਸੀਂ ਪੱਠੇ ਵਾੜ ਲੈਣਾ ਤੇ ਬਾਕੀ ਮੋੜ ਦਿੰਦੇ ਸਾਂ। ਪੂਰੇ ਹਨ? ਹਾਂ ਪੂਰੇ ਹਨ। ਚਲੋ ਠੀਕ ਹੈ, ਠੀਕ ਹੈ ਜੀ। ਗੱਲ ਸੁਣ ਮੇਰੀ। ਹਾਂਜੀ, ਇਹ ਪੱਠੇ ਇਮਾਨਦਾਰੀ ਨਾਲ ਆ ਪੂਰੇ ਪੂਰੇ ਵੱਢਣੇ ਨਹੀਂ, ਉਹ ਨੋ ਮੈਂ ਕੋਈ ਗਲਾ ਤਰਕਾ ਤੇਰੀ ਵੇਖਾਂ। ਨਹੀਂ ਨਹੀਂ ਠੀਕ ਹੈ, ਪੂਰੇ ਪੂਰੇ ਪੱਠੇ ਵੜਦਾ। ਦਾਤਰੀ ਨਹੀਂ ਵਧਾ? ਦਾਤਰੀ ਤੂੰ ਨਹੀਂ ਲਈ ਖਾਲਾ? ਅੱਛਾ ਨਾਪ ਦਾਤਰੀ, ਠੀਕ ਹੈ ਜੀ। ਇਹ ਲੈ ਲੈ, ਇਹ ਨਾਮ ਦੇ ਤੇ ਘਰ ਵੇਖਿਓ ਏ? ਹਾਂਜੀ ਹਾਂਜੀ, ਉਹਦੇ ਘਰ ਪਹੁੰਚਾਵੀਂ ਚਾ। ਠੀਕ ਹੋ ਗਿਆ, ਠੀਕ ਹੋ ਗਿਆ, ਚੰਗਾ ਚੰਗਾ ਬਾਬਾ। ਪੱਠਿਆਂ ਨੂੰ ਗਾਉਣ ਲੱਗਾ ਬੈਠਾ, ਮੈਥੋਂ ਹੋਰ ਬੰਦਾ ਮੰਗ ਗਿਆ ਲੱਗਾ ਹੋਰ ਬੈਠਾ। ਹੈਲੋ, ਹਾਂਜੀ, ਤੈਨੂੰ ਪੱਠੇ ਕਹਿ ਦਿੱਤੇ ਨੇ? ਭਾਜਨ ਮੋਲ ਲੈਣ? ਕਿਹਦੇ ਕੋਲ ਮੋਲ ਲੈਣ? ਪੱਠੇ ਮੇਰੇ ਨੇ। ਉਹ ਯਾਰ ਇੱਥੇ ਬਾਈਪਾਸ ਆ ਵਧਾਈ, ਉਹਦੇ ਕੋਲ ਭਾਜਨ ਮੈਂ ਮੋਲ ਲੈਣ।
ਕਿਹੜਾ ਬਾਈਪਾਸ? ਮੈਂ ਕਿਸੇ ਬਾਈਪਾਸ ਨੂੰ ਜਾਣਦਾ ਰਾਮ ਦੇ ਵਿੱਚ ਜਾਂਦਾ ਨਹੀਂ। ਭਾਜਨ ਮਰ ਲਿਆ ਉਸਕੋ ਪੱਠੇ ਮੋਲਾਂ ਭਾਜਨ 5000 ਰੁਪਏ ਦਿੱਤਾ ਉਹਨੂੰ। ਉਹਨੂੰ ਦਿੱਤਾ ਇੱਥੇ ਤੇਰਾ ਕੋਈ ਪੱਠੇ ਦਾ ਤਲਕ ਨਹੀਂ ਸੀ। ਦਾਤਰੀ ਰੱਖ ਭਾਜਨ, ਦਾਤਰੀ ਤੇ ਰੱਖ ਦੇਵੇ ਤੁਸੀਂ ਕੌਣ ਆਉਂਦੇ ਹੋ ਜੀ? ਮੈਂ ਮਾਲਕ ਇਹਨਾਂ ਪੱਠਿਆਂ ਦਾ। ਯਾਰ ਉਹ ਆਦਾ ਮੈਂ ਮਾਲਕ ਹਾਂ। ਆਖ ਵੀ ਆ ਤੂੰ ਪੁੱਛਿਆ ਇੱਥੇ ਕਿਸੇ ਕੋਲ? ਹਾਂ ਤੈਨੂੰ ਪੱਠੇ ਕਹਿਣ ਦਿੱਤੇ, ਪੱਠੇ ਸਾੜੇ ਨੇ। ਉਹ ਭਾਜਨ ਲੜਦਾ ਕਿਉਂ ਆ? ਮੈਂ ਹੱਥ ਵੀ ਖਾ ਲਈ ਨਾ ਭਾਜਨ ਮੋਲਾਂ, ਤੂੰ ਆ ਹੱਥ ਵੀ ਖਾ ਲੈ। ਆ ਆ ਆ ਮੈਂ ਹੱਥ ਵੀ ਖਾਈਨਾ ਤੇਰਾ ਭਾਜਨ। ਮੈਂ ਵੱਡੀ ਮੋਲਾਂ ਮਾਰ ਮੋਟਰ। ਸੁਣ ਮੇਰੀ ਗੱਲ, ਤੇਰਾ ਪੁੱਤਰ ਗਿਆ ਥੋੜੀ ਦੇਰ ਪਹਿਲੇ ਮੇਰੇ ਪੱਠੇ ਵੱਢਣ, ਉਸ ਵਿੱਚ ਪੱਠੇ ਮੰਗਣ ਵੀ ਥੋੜੇ ਜਿਹਾ ਪੱਠੇ ਦੇ। ਮੈਂ ਉਹਨੂੰ ਪੱਠੇ ਦੇ ਦਿੱਤੇ, ਮੈਂ ਕਿਹਾ ਥੋੜੇ ਵੱਡੀ ਤੇ ਵਾਂਗ ਜਾਵੀ, ਦਾਤਰੀ ਮੇਰੇ ਘਰ ਦਿੱਤੀ ਜਾਵੀ। ਉਹ ਮੀਆਂ ਆ ਵੈਂਦਾ ਤੇ ਉਹਨੂੰ ਸਮਝਾਈਂਦੇ। ਹੁਣ ਅਗਲਾ ਕੰਮ ਹੀ ਸੁਣ ਉਹਦਾ, ਉਹ ਪੱਠੇ 5 ਮਰਲੇ ਵੇਚ ਕੇ ਤੇ ਪੈਸੇ ਲੈ ਕੇ ਉੱਥੇ ਫਰਾਰ ਹੋ ਗਈ ਆਈ। ਅਗਰ ਦੋ ਕੋਈ ਪੜਾਇਆ ਸੀ ਖਾਇਆ ਹੁੰਦਾ ਨਾ, ਸਮਝਾਓ ਸੀ ਚੰਗੀ ਗੱਲ ਕਰੋ ਯਾਰ। ਉਹਨੂੰ ਸਮਝਾਈਂਦੇ ਆ ਵੀ ਆ ਵੈਂਦਾ ਤੁਹਾਡਾ ਨੁਕਸਾਨ ਹੋਇਆ, ਸਮਝਾਈਂਦੇ ਆ। ਬਹੁਤ ਸਮਝਾ ਉਹਨੂੰ, ਮਿਹਰਬਾਨੀ ਹੈ ਯਾਰ। ਮਾਰ ਕੇ ਤੂੰ ਪੜਾਇਆ ਨਾ ਤੇ ਨੋ ਬਤਨਾਵੇ ਆ। ਉਹ ਮੀਆਂ ਸਮਝਾਈਂਦੇ ਆ, ਹੁਣ ਆਖਿਆ ਜੀ ਨੇ ਸਮਝਾਓ ਉਹਨੂੰ। ਹਲੋ ਸਮਝਾਵੀ ਬਾਤ, ਅਸੀਂ ਜਾਣਦੇ ਆ। ਠੀਕ ਹੈ ਮੋੜ, ਠੀਕ ਹੈ, ਠੀਕ ਹੈ ਜੀ, ਠੀਕ। ਜੰਮਦਾ ਜੂਹੇ ਇਹਦੇ ਨਾਲ ਤਾਂ ਮੈਂ ਨਿਬੜ ਲੈਂਦਾ। ਉਹਨਾਂ ਦਾ ਨੁਕਸਾਨ ਕਿਉਂ ਕੀਤਾ ਜਿਹੜੇ ਪੱਠੇ ਮੰਗਣ ਗਏ? ਅੱਛਾ, ਉਹਨਾਂ ਦੇ ਵੇਚ ਛੱਡੇ ਨੀ? ਇਹਦਾ ਮਤਲਬ ਇਹ ਸ਼ਿਕਾਇਤ ਲਾ ਗਏ ਮੇਰੀ। ਤੇ ਤੂੰ ਕੀ ਕੀਤਾ ਉਹਨਾਂ ਦੇ ਨਾਲ? ਅੱਬਾ ਗੱਲ ਸੁਣ ਮੇਰੀ, ਸਭ ਤੋਂ ਪਹਿਲਾਂ ਤਾਂ ਮੇਰੇ ਨਾਲ ਬਹੁ ਬੰਦੇ ਛੱਡਦੇ ਨੇ। ਮੈਂ ਕਹਿੰਦਾ ਅੱਜ ਤੱਕ ਕਹਿਣ ਦੀ ਤੀਲੀ ਨਹੀਂ ਚਾਹੀ ਤਾਂ ਇਹਦੇ ਪੱਠੇ ਵਿੱਚ ਨਹੀਂ ਉਹ ਭਰੇ ਲਾ ਕੇ ਆਏ ਵਦੇ ਹਨ ਉਹ ਗਾ। ਅੱਛਾ ਹਾਂਜੀ, ਕੀ ਹੋ ਗਿਆ? ਮੈਂ 5000 ਦੇ ਵੇਚ ਹੀ ਛੱਡਣਾ ਤੇ ਕੀ ਹੋ ਗਿਆ? ਤੇ ਪਾਣੀ ਧੋ ਲਾ ਹੀ ਰੱਖਿਆ ਏ। ਉਹ ਬਾਬਾ ਗੱਲ ਤਾਂ ਸੁਣ ਮੇਰੀ, ਉਹ ਮੈਂ ਭਲਾ ਕਿਉਂ ਵੇਚੇ? ਤਾਈ ਤਾਂ ਪਤਾ ਆਈ ਬਈ ਪਿਛਲੇ ਸਾਲ ਦੇ ਤੇਰੇ ਕੋਲ ਮੰਗਣ ਲੱਗਾ, ਤੂੰ ਤਾਂ ਮੈਨੂੰ ਟਕਾ ਨਹੀਂ ਦਿੰਦਾ ਪਿਆ ਘਰ ਛੱਡੀ ਤੇ ਮੈਂ ਕਿਹਾ ਕੋਲ ਤਾਂ ਮੰਗਣਾ ਹੀ ਹੈ, ਠੱਗੀ ਤਾਂ ਲਾਉਣੀ ਪੈਂਦੀ ਰੇ ਬਾਬਾ। ਬਾਬਾ ਠੱਗੀਆਂ ਤੇ ਗੁਜ਼ਾਰੇ ਕਰੇ ਸੇ ਕਹਿੰਦਾ, ਸਾਰੀ ਜ਼ਿੰਦਗੀ ਤੂੰ ਮੈਨੂੰ ਨਾ ਕੋਈ ਪੜ੍ਹਾਇਆ ਨਾ ਕੋਈ ਕੰਮ ਸਿਖਾਇਆ, ਇਹ ਮੈਨੂੰ ਡੋਰਾ ਕੀ ਰੇੜੀ ਵਧਾ ਡੋਰਾ ਸਾਲ ਜ਼ਿੰਦਗੀ ਆਪ ਯਾਦ ਹੂੰ ਬਹੁਲੇ ਤਰ ਹੋ ਗਈ ਹੈ ਤੇਰਾ ਇਹ ਡੋਰਾ ਦੀ ਕਾਰ ਕਰਕੇ ਤੇ ਮੈਨੂੰ ਵੇਚ ਬੜੇ ਤੂੰ ਡੋਰਾ ਦੇ ਵਿੱਚ ਰੱਖੀ ਵਾ ਨਾ ਕੋਈ ਅਕੁਲ ਸਿੱਖ ਉਹ ਤੇ ਮੇਰਾ ਆਪਣਾ ਅੱਬਾ ਤੇ ਤੂੰ ਡੋਰਾ ਦੀ ਨਾ ਕਰਿਆ ਪੜ੍ਹ ਲਿਆ ਤੂੰ ਮੈਨੂੰ ਪੜਾਵਿਆ ਤੇ ਮੈਂ ਪੜਾਉ ਪੜ ਲੈ ਮੈਂ ਗੱਲਾਂ ਕਰਨ ਦਾ ਬਾਹ ਕੇ ਮੋੜ ਤੇ ਉਹਨਾਂ ਦਾ ਨੁਕਸਾਨ ਕਿਉਂ ਕੀਤਾ ਈ ਮੋੜ ਨੁਕਸਾਨ ਬਸ ਮੁੜ ਹੋ ਜਾਂਦੇ ਬੰਦਿਆਂ ਕੋਲ ਵੱਡੇ ਵੱਡਿਆਂ ਕੋਲ ਹੋ ਜਾਂਦੇ ਨੇ ਕਿਹੜੀ ਗੱਲ ਮੁੜ ਹੋ ਜੂਗੀ ਤੇ ਮੁੜ ਲੱਚ ਬੰਨੋ ਮੇਰੀ ਲੱਤ ਤੇਰੀ ਬੰਨੀਏ ਮੋੜ ਉਹ ਬੱਬਾ ਦਿਮਾਗ ਨਾ ਖਰਾਬ ਕਰ ਅੱਛਾ ਗੱਲ ਸੁਣੋ ਮਾਂ ਚੋ ਲਈਏ ਹਾਂ ਚੋ ਲਈਏ ਅੱਛਾ ਗਾਂ ਚੋ ਲਈ ਕੋਈ ਨਹੀਂ ਚੋਈ ਤੂੰ ਕੀ ਆ ਚੋਣੀ ਹੈ ਨਾ ਤੂੰ ਕੀ ਆ ਕੰਮ ਕਰਨਾ ਮੈਂ ਜੂ ਲਾਏ ਹੋਏ ਜ਼ਿੰਮੇ ਤਾਂ ਮੈਂ ਹੀ ਕਰਨਾ ਤੇ ਜਾ ਮੁੜ ਚੋ ਆ ਚੋਨਾ ਉੱਠੀ ਸ਼ਾਮੀ ਪੀਵਣ ਵਾਸਤੇ ਤਾਂ ਪਹਿਲੇ ਗੂ ਆ ਜਾਂਦਾ ਅੱਛਾ ਜਾ ਜਾ ਵਾਹ ਮੇਰੇ ਅੱਲਾ ਜੇ ਮੌਲਾਦ ਨੂੰ ਚੰਗੀ ਤਰਬੀਅਤ ਦਿੱਤੀ ਹੋਈ ਹੁੰਦੀ ਤੇ ਮੈਨੂੰ ਕਦੀ ਨਾ ਇਹਦੇ ਵੇਖਣਾ ਪਵਿਆ ਕਦੀ ਨਾ ਵੇਖਣਾ ਪਵਿਆ ਕਦੀ ਨਾ ਵੇਖਣਾ ਪਵੇ। ऐसी और वीडियोस देखने के लिए हमारे YouTube चैनल को सब्सक्राइब करें। बहुत शुक्रिया।